वाहिगुरु जी का खालसा वाहिगुरु जी की फतेह। अनमोल विचार चैनल विच तुहाडा स्वागत है। सब तो पहला अपने चैनल नूं सबसक्राइब कर लो ते जेकर वीडियो वधिया लगेगी ते इस नूं लाइक अते शेयर जरूर कर देना। अपनी अज दी वीडियो दे विच जो अनमोल युगती तुहानूं दसन जा रहे हैं, इस युगती नूं अपना के जिंदगी दीआं सारीआं परेशानियां सारीआं मुश्किलां दा हल हो जाएगा। जिस तरह जे कोई अपने गुस्से अपनी ईरखा तो परेशान आ, जे कोई कहिंदा कि साडे कोल अमृत वेले नहीं उठिया जांदा, कई मनुख कहिंदे कि असीं अमृत वेले उठ तां पैंदे आ पर साडा पाठ करन नूं दिल नहीं करदा, बाणी विच मन नहीं जुड़दा, भाव कि आपां जीव किसे ना किसे चीज तों दुखी जरूर, किसे दी परेशानी कोई आ किसे दी परेशानी कोई आ, पर साडियां सारियां परेशानियां सारियां मुश्किलां दा हल अपनी अज दी इस वीडियो दे विच जो जुगती दसन जा रहे हैं इस जुगती राही हो सकता है। तो इस करके सारियां दे अगे हाथ जोड़ के बेनती है कि वीडियो नूं पूरा अंत तक अते ध्यान नाल सुनना अते समझना। तो देखो जी साडे विचों बहुते मनुख अजे आ कि जिन्हां दा मन हर वेले गुस्से दे नाल भरिया रहिंदा है, उहनां नूं कुछ भी चंगा नहीं लगता। अपने इस गुस्से के कारण ना तो वो अपनी जिंदगी का खुद आनंद माणदे आ, भाव कि ना तो खुद खुश रहिंदे आ अते ना ही अपने आस पास के लोगों को खुशी दे सकदे आ। वो हर वेले अशांत परेशान रहिंदे आ, किसी भी काम नूं करन नूं दिल नहीं करदा। जे काम करन भी लग जांदे आ तो फिर उस काम दे विच मन नहीं लगता, पूरा टाइम उस काम नूं नहीं दे पाउंदे, इसे ही अशांत मन दे नाल ना ही उन्हां दा पाठ करन नूं मन करदा है। जे पाठ भी करन लग जांदे ने तां सिर्फ जबान राही पाठ हुंदा है पर मन किते दूर दीआं सैरां ते निकल जांदा है, भाव कि उन्हां दे मन विच कई प्रकार दीआं गल्लां चलदीआं रहिंदीआं ने। कई वार मन किसी दे नाल लड़ाई कर रहा हुंदा है, कई वार किसी दे नाल सुलह सफाई कर रहा हुंदा है। तो जो भी मनुख इन्हां सारीआं परेशानियां तों परेशान आ, अमृत वेले नहीं उठाया जाता, अमृत वेले उठ पैंदे ने पर आलस घेरा पा लैंदा है, बाणी विच मन नहीं जुड़दा, अपने गुस्से कारण परेशान आ, अपने मन की ईरखा तो परेशान आ, तो तुहाडे जिंदगी की जो मर्जी परेशानी होवे पर उस परेशानी का हल मेरे चौथे पातशाह धन धन साहिब श्री गुरु रामदास पातशाह जी के दर ते है। तो जो भी मेरे वीर ते भैणा कहिंदे ने कि साडे तो पाठ नहीं हुंदा, बाणी विच मन नहीं जुड़दा, तो अज तो अपने घर दे विच बैठिया होया रोजाना ही अपने मोबाइल जां टीवी तो श्री हरिमंदर साहिब जी तो लाइव कीर्तन सुनो। जे पाठ आपां कर नहीं सकदे तां सुन तां सकदे आ ना, दो टाइम दा हुकमनामा साहिब दरबार साहिब जी तो सुनिया करो, तां देखना कुछ ही दिनां दे विच ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਜਿਨ੍ਹਾਂ ਤੋਂ ਅਮਰਤ ਵੇਲੇ ਨਹੀਂ ਉੱਠਿਆ ਜਾਂਦਾ ਉਹ ਸ਼ਾਮ ਨੂੰ ਜਦੋਂ ਸ਼੍ਰੀ ਦਰਬਾਰ ਸਾਹਿਬ ਤੋਂ ਹੁਕਮਨਾਮਾ ਸਾਹਿਬ ਆਉਂਦਾ ਹੈ ਤਾਂ ਉਸ ਨੂੰ ਪੂਰੇ ਪਿਆਰ ਨਾਲ ਸ਼ਰਧਾ ਦੇ ਨਾਲ ਸੁਣੋ, ਕਥਾ ਕੀਰਤਨ ਸੁਣੋ। ਅਤੇ ਇੱਥੇ ਇਸ ਗੱਲ ਦਾ ਧਿਆਨ ਰੱਖਣਾ ਕਿ ਤੁਸੀਂ ਬੈੱਡ ਕੁਰਸੀ ਦੇ ਉੱਪਰ ਬੈਠ ਕੇ ਨਹੀਂ ਸੁਣਨਾ। ਹਾਂ ਜੇ ਕੋਈ ਸਰੀਰਕ ਪਰੇਸ਼ਾਨੀ ਹੈ ਤਾਂ ਤੁਸੀਂ ਬੈੱਡ ਦੇ ਉੱਪਰ ਬੈਠ ਕੇ ਸੁਣ ਸਕਦੇ ਆ, ਨਹੀਂ ਤਾਂ ਤੁਸੀਂ ਭੁੰਜੇ ਜ਼ਮੀਨ ਦੇ ਉੱਪਰ ਬੈਠ ਕੇ ਕਥਾ ਕੀਰਤਨ ਸੁਣੋ। ਅਤੇ ਜੋ ਮੇਰੇ ਵੀਰ ਭੈਣਾਂ ਅੰਮ੍ਰਿਤ ਵੇਲੇ ਉੱਠਦੇ ਆ ਪਰ ਬਾਣੀ ਪੜਨ ਨੂੰ ਦਿਲ ਨਹੀਂ ਕਰਦਾ, ਪਾਠ ਕਰਨ ਨੂੰ ਮਨ ਨਹੀਂ ਕਰਦਾ, ਤਾਂ ਉਹ ਵੀ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਮੇਰੇ ਹਾਜ਼ਰ ਨਾਜ਼ਰ ਗੁਰੂ ਨਾਨਕ ਪਾਤਸ਼ਾਹ ਭਾਵ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸਾਹਿਬ ਲਿਆ ਜਾਂਦਾ ਹੈ, ਤਾਂ ਉਸ ਵੇਲੇ ਆਪਣੇ ਮਨ ਨੂੰ ਟਿਕਾ ਕੇ ਬਿਠਾਓ, ਹੁਕਮਨਾਮਾ ਬੜੇ ਹੀ ਪਿਆਰ ਨਾਲ ਸ਼ਰਧਾ ਨਾਲ ਸਤਿਕਾਰ ਨਾਲ ਸੁਣੋ, ਕੱਲੀ ਕੱਲੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਅਤੇ ਸ਼੍ਰੀ ਦਰਬਾਰ ਸਾਹਿਬ ਜੀ ਤੋਂ ਜੋ ਵੀ ਹੁਕਮਨਾਮਾ ਸਾਹਿਬ ਆਉਂਦਾ ਹੈ ਉਸ ਦੇ ਅਰਥ ਨਾਲ ਹੀ ਲਿਖ ਕੇ ਦਿੱਤੇ ਜਾਂਦੇ ਨੇ, ਸਮਝਿਆ ਕਰੋ ਅਤੇ ਪਾਤਸ਼ਾਹ ਦੇ ਹੁਕਮ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰੋ। ਜੇਕਰ ਤੁਹਾਨੂੰ ਸਮਝ ਨਹੀਂ ਵੀ ਆਉਣਗੇ ਅਰਥ, ਤੁਹਾਨੂੰ ਬਾਣੀ ਦੀ ਸਮਝ ਨਹੀਂ ਵੀ ਆਵੇਗੀ, ਤਾਂ ਵੀ ਮੇਰੇ ਚੌਥੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਉੱਤੇ ਜ਼ਰੂਰ ਵਰਤੇਗੀ। ਜਦੋਂ ਵੀ ਤੁਸੀਂ ਕਥਾ ਕੀਰਤਨ ਸੁਣਨਾ ਹੈ ਭੁੰਜੇ ਬੈਠ ਕੇ ਸੁਣਨਾ ਹੈ, ਹਾਂ ਜੇ ਕੋਈ ਸਰੀਰਕ ਪਰੇਸ਼ਾਨੀਆਂ ਫਿਰ ਤੁਸੀਂ ਬੈੱਡ ਜਾਂ ਸੋਫੇ ਦੇ ਉੱਪਰ ਬੈਠ ਸਕਦੇ ਹੋ, ਜੇਕਰ ਤੁਸੀਂ ਤੰਦਰੁਸਤ ਹੋ ਤਾਂ ਭੁੰਜੇ ਬੈਠ ਕੇ ਕੀਰਤਨ ਸੁਣ ਕੇ ਦੇਖਿਓ, ਉਹ ਮਾਹੌਲ ਇੰਨਾ ਆਨੰਦਮਈ ਬਣਦਾ ਹੈ, ਇੰਝ ਲੱਗਦਾ ਹੈ ਕਿ ਜਿਸ ਤਰ੍ਹਾਂ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਵਿੱਚ ਬੈਠੇ ਹੋਈਏ,
ਪਾਸ਼ਾ ਦੀ ਗੋਦ ਵਿੱਚ ਬੈਠੇ ਹੋਈਏ। ਉਸ ਵੇਲੇ ਮੇਰੇ ਚੌਥੇ ਪਾਸ਼ਾ ਪ੍ਰਤੱਖ ਵਰਤ ਰਹੇ ਹੁੰਦੇ ਆ, ਤੇ ਜੇਕਰ ਆਪਾਂ ਆਪਣੇ ਚੌਥੇ ਪਾਸ਼ਾ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨਾ ਚਾਹੁੰਦੇ ਆ ਤਾਂ ਆਪਾਂ ਘਰ ਬੈਠਿਆਂ ਤੋਂ ਵੀ ਸ਼੍ਰੀ ਦਰਬਾਰ ਸਾਹਿਬ ਜੀ ਦੇ ਦਰਸ਼ਨਾਂ ਦਾ ਫਲ ਪ੍ਰਾਪਤ ਕਰ ਸਕਦੇ ਆ। ਜੋ ਮਨੁੱਖ ਵੀ ਪੂਰੀ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਘਰ ਬੈਠਿਆਂ ਹੋਇਆਂ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਦੇ ਨੇ, ਹੁਕਮਨਾਮਾ ਸਾਹਿਬ ਸੁਣਦੇ ਆ, ਕਥਾ ਕੀਰਤਨ ਸੁਣਦੇ ਆ, ਉਹਨਾਂ ਨੂੰ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕੀਤੇ ਜਿੰਨਾ ਹੀ ਫਲ ਪ੍ਰਾਪਤ ਹੁੰਦਾ ਹੈ, ਕਿਉਂਕਿ ਮੇਰੇ ਪਾਤਸ਼ਾਹ ਭਾਵਨਾ ਦੇਖਦੇ ਆ, ਮਨ ਦਾ ਪਿਆਰ ਦੇਖਦੇ ਆ। ਇਸ ਲਈ ਜੇ ਆਪਾਂ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਆ ਤਾਂ ਚੌਥੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੀ ਸ਼ੁਰੂ ਕਰ ਦਿਓ, ਅਤੇ ਜਦੋਂ ਵੀ ਤੁਸੀਂ ਕਥਾ ਅਤੇ ਕੀਰਤਨ ਸੁਣਨਾ ਹੈ ਉਦੋਂ ਮਨ ਵਿੱਚ ਜਿਸ ਵੀ ਤੁਸੀਂ ਮੁਸ਼ਕਲ ਜਿਸ ਵੀ ਪਰੇਸ਼ਾਨੀ ਤੋਂ ਪਰੇਸ਼ਾਨ ਹੋ ਉਸ ਪਰੇਸ਼ਾਨੀ ਤੋਂ ਛੁਟਕਾਰੇ ਦੇ ਲਈ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਨੀ ਆ, ਅਤੇ ਇਹਨਾਂ ਦੋ ਪੰਕਤੀਆਂ ਦਾ ਜਾਪ ਵਾਰ ਵਾਰ ਦੁਹਰਾਉਣਾ ਹੈ ਕਿ ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ ਨਾ ਕਰੀ ਕਿਸੇ ਦੇ ਮੁਹਤਾਜ। ਤਾਂ ਦੇਖਣਾ ਗੁਰੂ ਰਾਮਦਾਸ ਜੀ ਤੁਹਾਡੀ ਹਰ ਤਰ੍ਹਾਂ ਦੀ ਮੁਹਤਾਜੀ ਖਤਮ ਕਰ ਦੇਣਗੇ, ਹਰ ਤਰ੍ਹਾਂ ਦੀ ਮੁਸ਼ਕਲ ਪਰੇਸ਼ਾਨੀ ਵਿੱਚੋਂ ਤੁਹਾਨੂੰ ਬਾਹਰ ਕੱਢ ਦੇਣਗੇ। ਇਸ ਜੁਗਤੀ ਨੂੰ ਹਲਕੇ ਵਿੱਚ ਨਾ ਲਿਓ, ਜੇ ਇਹ ਤੁਸੀਂ ਲਗਾਤਾਰ ਜਦੋਂ 7 ਦਿਨ ਕਰਕੇ ਦੇਖ ਲਓ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ, ਪਰ ਇਸ ਨਿਯਮ ਨੂੰ ਕਦੇ ਵੀ ਛੱਡਣਾ ਨਹੀਂ। ਇਸੇ ਹੀ ਤਰ੍ਹਾਂ ਜੇਕਰ ਤੁਹਾਨੂੰ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੇ ਸੁੱਖ ਸਹੂਲਤਾਂ ਦਿੱਤੀਆਂ ਨੇ, ਘਰ ਵਿੱਚ ਬੈਠਿਆਂ ਤੁਸੀਂ ਪਾਤਸ਼ਾਹ ਦੇ ਦਰਸ਼ਨ ਕਰ ਸਕਦੇ ਹੋ ਤਾਂ ਜ਼ਰੂਰ ਕਰਿਆ ਕਰੋ। ਟੀਵੀ ਮੋਬਾਈਲ ਹਰੇਕ ਘਰ ਦੇ ਵਿੱਚ ਆ, ਇਸ ਚੀਜ਼ ਦਾ ਫਾਇਦਾ ਚੁੱਕੋ, ਲਾਹਾ ਲਓ। ਸ਼੍ਰੀ ਹਰਿਮੰਦਰ ਸਾਹਿਬ ਜੀ ਤੋਂ ਦੋ ਵੇਲੇ ਦਾ ਹੁਕਮਨਾਮਾ ਸਾਹਿਬ ਜ਼ਰੂਰ ਸੁਣਿਆ ਕਰੋ, ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ, ਤੁਹਾਡਾ ਗੁੱਸਾ ਕੰਟਰੋਲ ਵਿੱਚ ਹੋਣਾ ਸ਼ੁਰੂ ਹੋ ਜਾਵੇਗਾ, ਤੁਹਾਡੀਆਂ ਜੋ ਵੀ ਘਰ ਦੇ ਵਿੱਚ ਪਰੇਸ਼ਾਨੀਆਂ ਚੱਲ ਰਹੀਆਂ ਨੇ ਦੇਖਣਾ ਹੌਲੀ ਹੌਲੀ ਸਭ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਯੁਗਤੀ ਨੂੰ ਜ਼ਰੂਰ ਅਪਣਾਇਓ ਅਤੇ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਹੁੰਦੇ ਬਦਲਾਵ ਨੂੰ ਆਪਣੇ ਅੱਖੀ ਦੇਖੋਗੇ, ਕਿਉਂਕਿ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪਾਤਸ਼ਾਹ ਜੀ ਦੇ ਨਾਮ ਦੇ ਵਿੱਚ ਹੀ ਇੰਨੀ ਬਰਕਤ ਆ ਕਿ ਜਿਸ ਰਸਨਾ ਦੇ ਉੱਤੇ ਇਹ ਇੱਕ ਵਾਰ ਆ ਜਾਵੇ ਉੱਥੇ ਕਿਰਪਾ ਵਰਤਣੀ ਸ਼ੁਰੂ ਹੋ ਜਾਂਦੀ ਆ। ਇਸ ਲਈ ਜੇ ਆਪਾਂ ਚਾਹੁੰਦੇ ਹਾਂ ਕਿ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਤੋਂ ਛੁਟਕਾਰਾ ਮਿਲ ਜਾਵੇ, ਸਾਡੀ ਜ਼ਿੰਦਗੀ ਵਿੱਚ ਵੀ ਖੁਸ਼ੀਆਂ ਹੋਣ, ਹਰੇਕ ਕੰਮ ਦੇ ਵਿੱਚ ਬਰਕਤਾਂ ਹੋਣ, ਤਾਂ ਫਿਰ ਚੌਥੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਮੇਰੇ ਪਾਤਸ਼ਾਹ ਖੁਦ ਤੁਹਾਡੇ ਸਾਰੇ ਕੰਮਾਂ ਦੇ ਵਿੱਚ ਆਪ ਆ ਕੇ ਵਰਤਣਗੇ, ਤੁਹਾਡੀ ਝੋਲੀ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰ ਦੇਣਗੇ। ਜੇਕਰ ਇਹ ਵੀਡੀਓ ਵਧੀਆ ਲੱਗੀ ਹੋਈ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।